ਦ ਹਰਪ੍ਰੀਤ ਸਿੰਘ ਸ਼ੋਅ ਦੇ ਅੱਜ ਦੇ ਇਸ ਐਪੀਸੋਡ ਵਿੱਚ ਆਪ ਸਭ ਦਾ ਨਿੱਘਾ ਸਵਾਗਤ ਹੈ। ਮੈਂ ਤੁਹਾਡਾ ਹੋਸਟ ਹਰਪ੍ਰੀਤ ਸਿੰਘ ਸਰੀ, ਬ੍ਰਿਟਿਸ਼ ਕੋਲੰਬੀਆ, ਕੈਨੇਡਾ ਤੋਂ। ਅੱਜ ਦੇ ਇਸ ਪ੍ਰੋਗਰਾਮ ਵਿੱਚ ਅਸੀਂ ਗੱਲਬਾਤ ਕਰਨ ਜਾ ਰਹੇ ਹਾਂ ਸੰਗਮਿਤਰਾ ਸਿੰਘ ਨਾਲ, ਜਿਹੜੇ ਕਿ RJ ਹੈਗੇ ਨੇ। ਦੇਸ਼ ਭਗਤ ਰੇਡੀਓ ਚੰਡੀਗੜ੍ਹ ਤੋਂ ਸਾਡੇ ਮਹਿਮਾਨ ਨੇ। ਹਾਲ ਹੀ ਵਿੱਚ ਇੱਥੇ ਇੱਕ ਕਾਨਫਰੰਸ ਹੋਈ, ਇੰਟਰਨੈਸ਼ਨਲ ਸਿੱਖ ਰਿਸਰਚ ਸਮਿਟ, ਉੱਥੇ ਆਏ ਹੋਏ ਸਨ। ਸੋ ਅੱਜ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਇੰਡੀਅਨ ਮੀਡੀਆ ਜੋ ਕੁਝ ਇੰਡੀਆ ਵਿੱਚ ਇਸ ਸਮੇਂ ਕਰ ਰਿਹਾ, ਅਤੇ ਖਾਸ ਤੌਰ 'ਤੇ ਰੇਡੀਓ ਸਟੇਸ਼ਨਸ ਜਿਹੜੇ ਹੈਗੇ ਨੇ ਉਹਨਾਂ ਦੀ ਮਾਰਕੀਟ ਵਿੱਚ ਆਉਣ ਦੇ ਨਾਲ ਕਿਸ ਤਰੀਕੇ ਨਾਲ ਲੋਕਾਂ 'ਤੇ ਇਨਫਲੂਐਂਸ ਪੈ ਰਿਹਾ ਹੈ। ਸੋ ਵੇਅਰ ਡਜ਼ ਇੰਡੀਅਨ ਮੀਡੀਆ ਸਟੈਂਡ? ਵੀਲ ਫੋਕਸ ਔਨ ਦਿਸ ਪਰਟੀਕੁਲਰ ਇਸ਼ੂ ਐਂਡ ਹੈਵ ਅ ਡਿਸਕਸ਼ਨ ਵਿਦ ਸੰਗਮਿਤਰਾ ਸਿੰਘ। ਸੰਗਮਿਤਰਾ ਜੀ, ਜੀ ਆਇਆਂ ਨੂੰ, ਵੈਲਕਮ ਟੂ ਦ ਪ੍ਰੋਗਰਾਮ। ਥੈਂਕ ਯੂ ਸੋ ਮਚ। ਮੈਂ ਇਸ ਕਨਵਰਜ਼ੇਸ਼ਨ ਦੀ ਸ਼ੁਰੂਆਤ ਇੱਕ ਗੱਲ ਨਾਲ करना चाहूंगी। वो कहते हैं ना कि खुद वो बदलाव बने जो आप दुनिया में देखना चाहते हैं। So I think इस जड़ी कन्वर्सेशन दी जड़ी क्रक्स है, I think we'll focus on this so that we be the change. Absolutely, no doubt about it. Thank you. So ਥੋੜਾ ਜਿਹਾ ਆਪਣੇ ਬਾਰੇ ਦੱਸੋ ਸੰਗਮਿਤਰਾ, ਤੁਸੀਂ ਜਰਨਲਿਜ਼ਮ ਵਾਲੇ ਪਾਸੇ ਤੁਹਾਡਾ ਧਿਆਨ ਕਿਵੇਂ ਪਿਆ? ਜੀ ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ। ਮੈਨੂੰ ਕਹਿੰਦੇ ਆ ਜੀ RJ ਸੰਗਮਿਤਰਾ। I am working with Desh Bhagat University Radio at the moment. This is a community radio station, Tri-City based, that is Chandigarh, Mohali and Panchkula. ਤੇ ਜੇ ਮੈਂ ਜਰਨਲਿਜ਼ਮ ਦੀ ਗੱਲ ਕਰਾਂ, ਐਕਚੁਅਲੀ ਰੇਡੀਓ ਜੌਕੀ ਬਣਨ ਦੀ ਜੇ ਮੈਂ ਗੱਲ ਕਰਾਂ ਜੀ, ever since I was a student, so I believe I was in class 7th when I used to like come part time. ਮੇਰੀ ਗਰਮੀਆਂ ਦੀਆਂ ਛੁੱਟੀਆਂ ਸੀਗੀਆਂ ਤੇ ਮੈਂ ਸਟੂਡੀਓ ਗਈ ਤੇ ਮੈਨੂੰ ਇੱਕ ਸ਼ੋਅ ਦਿੱਤਾ ਗਿਆ, ਛੋਟਾ ਜਿਹਾ ਕੈਪਸੂਲ ਸੀਗਾ। It was by the name of Sangmitra Diaries. It is still being aired at the moment. So these were short inspirational stories that I used to, write basically, and then, speak up for the people. So that's how I started this journey of being a radio jockey. And now I am the station head as well. Wonderful. So it's a beautiful journey. It's a beautiful journey where I actually used to learn from my, writings actually. Wonderful. ਸੋ ਕਿੰਨੇ ਸਾਲ ਹੋ ਗਏ ਤੁਹਾਨੂੰ ਇਸ ਫੀਲਡ ਵਿੱਚ ਆਏ ਹੋਏ? ਸਰ ਜੇ ਪ੍ਰੋਫੈਸ਼ਨਲੀ ਜੇ ਮੈਂ ਗੱਲ ਕਰਾਂ ਤਾਂ ਇਟਸ ਬੀਨ ਅਰਾਊਂਡ 4 years now that I am dedicatedly working in this field. Very nice, wonderful. ਸੋ ਸੰਗਮਿਤਰਾ, ਗੱਲ ਜੋ ਤੁਸੀਂ ਕਰਨੇ ਆ ਅੱਜ ਨੌਜਵਾਨ ਪੀੜ੍ਹੀ ਜਿਹੜੀ ਹੈਗੀ ਉਹਦੀ ਸੋਚ ਦੀ ਗੱਲ ਕरें, ਤੁਸੀਂ ਬੜੀ ਸੋਹਣੀ ਗੱਲ ਕਹੀ ਕਿ ਸਟਾਰਟ ਜਿਹੜਾ ਤੁਸੀਂ ਕੀਤਾ ਕਿ ਅਸੀਂ ਦੁਨੀਆ ਚੇਂਜ ਲੈਣਾ ਚਾਹੁੰਦੇ ਹਾਂ, ਪਰ ਆਪਣੇ 'ਚੋਂ ਚੇਂਜ ਅਸੀਂ ਕਈ ਵਾਰ ਪਿੱਛੇ ਹਟ ਜਾਂਦੇ ਹਾਂ। ਦੁਨੀਆ ਨੂੰ ਚੇਂਜ ਕਰਾਂਗੇ ਪਰ ਆਪਣੇ ਆਪ ਨੂੰ ਚੇਂਜ ਨਹੀਂ ਕਰਾਂਗੇ। ਅੱਜ ਜੋ ਤੁਸੀਂ ਯੰਗਸਟਰਸ ਦੀ ਗੱਲ ਕਰਨੇ, ਤੁਹਾਡੇ ਵਰਗੇ, ਉਹਨਾਂ ਦੀ ਸੋਚ ਕੀ ਹੈਗੀ ਹੈ? ਕਿਉਂਕਿ ਜੋ ਅਸੀਂ ਦੇਖ ਰਹੇ ਹਾਂ ਹਰ ਕੋਈ ਬਾਹਰਲੇ ਮੁਲਕਾਂ ਨੂੰ ਆਉਣਾ ਚਾਹੁੰਦਾ, ਅਤੇ ਕੈਨੇਡਾ ਇੱਕ ਪ੍ਰਾਈਮ ਡੈਸਟੀਨੇਸ਼ਨ ਹੈਗਾ ਹੈ। ਕੀ ਇੰਡੀਆ ਦੇ ਵਿੱਚ ਬਹੁਤ ਮਾੜੇ ਹਾਲਾਤ ਨੇ ਜਿਹਦੇ ਕਰਕੇ ਨੌਜਵਾਨ ਜਿਹੜੇ ਨੇ ਸਮਝਦੇ ਨੇ ਉਹਨਾਂ ਦਾ ਫਿਊਚਰ ਉੱਥੇ ਠੀਕ ਨਹੀਂ ਹੈਗਾ ਤੇ ਇੱਥੇ ਹੀ ਆਉਣਾ ਚਾਹੁੰਦੇ ਨੇ? ਨਹੀਂ ਸਰ, ਨਾਟ ਐਟ ਆਲ। ਮੈਂ ਵੀ ਚੰਡੀਗੜ੍ਹ ਰਹਿੰਦੀ ਹਾਂ, ਕੋਈ ਏਦਾਂ ਦੇ ਆਈ ਥਿੰਕ ਚੰਡੀਗੜ੍ਹ ਇਜ਼ ਅ ਬਿਊਟੀਫੁਲ ਸਿਟੀ। ਤੇ ਮਾੜੇ ਹਾਲਾਤਾਂ ਦੀ ਤਾਂ ਆਈ ਥਿੰਕ ਐਕਚੁਅਲੀ ਇੱਕ ਟ੍ਰੈਂਡ ਬਣ ਗਿਆ ਹੈ ਮੇਰੇ ਹਿਸਾਬ ਨਾਲ, ਕਿਉਂਕਿ ਕੀ ਹੈ ਕਿ ਬਹੁਤ ਹੁਣ ਪਿਛਲੇ ਡਿਕੇਡ ਤੋਂ 2 ਡਿਕੇਡਸ ਤੋਂ ਬਹੁਤ ਸਾਰੇ ਲੋਕ ਕੈਨੇਡਾ ਸ਼ਿਫਟ ਹੋਏ, ਐਕਚੁਅਲੀ ਬਹੁਤ ਸਾਰੀ ਕੰਟਰੀਜ਼ ਸ਼ਿਫਟ ਹੋਏ ਹੈ। ਤਾਂ ਇੱਕ ਉਹ ਪੇੜ ਚਾਲ ਜਿਹਨੂੰ ਕਹਿੰਦੇ ਆ ਨਾ ਪੰਜਾਬੀ ਦੇ ਵਿੱਚ, ਸੋ ਬੇਸਿਕਲੀ ਉਸਨੂੰ ਹੀ ਫੋਲੋ ਕੀਤਾ ਜਾ ਰਿਹਾ ਹੈ। ਬਟ ਹੁਣ ਦ ਟਾਈਮਸ ਆਰ ਚੇਂਜਿੰਗ ਐਂਡ ਪੀਪਲ ਆਰ ਵੈਰੀ ਮਚ, ਹੁਣ ਉਹ ਕਹਿੰਦੇ ਨਾ ਕਰੇਜ਼ ਸੀਗਾ ਬੇਸਿਕਲੀ, ਜਿਹਨੂੰ ਕਹਿੰਦੇ ਨਾ ਕਿ ਇੱਕ ਫੈਸ਼ਨ ਹੁੰਦਾ ਹੈ, ਉਹੀ ਫੈਸ਼ਨ ਟ੍ਰੈਂਡ ਚੱਲਦਾ ਰਹਿੰਦਾ ਹੈ। ਸੋ ਉਹ ਕਰੇਜ਼ ਹੁਣ ਕਿਤੇ ਨਾ ਕਿਤੇ ਰੁਕ ਰਿਹਾ ਹੈਗਾ, ਬਿਕੋਜ਼ people are getting enlightened because of the social media and the connectivity that is there across the globe. ਜਿਹਦੇ ਨਾਲ they are getting to know the basics of how people are actually living abroad. It's not that it's not a flower bed after all. So at the end of the grass day. is always greener on the other side, and because ਤੁਸੀਂ ਵੀ ਆ ਕੇ ਆਪ ਦੇਖਿਆ, ਤੁਸੀਂ ਉਹ ਸੈਮੀਨਾਰ ਵੀ ਅਟੈਂਡ ਕੀਤਾ ਜਿੱਥੇ ਕਿ ਇੰਟਰਨੈਸ਼ਨਲ ਸਟੂਡੈਂਟਸ ਦੇ ਬਾਰੇ ਕਾਫੀ ਕੁਝ ਚਰਚਾ ਹੋਈ ਕਿ ਗ੍ਰੀਨ ਐਕਚੁਅਲ ਰਿਐਲਿਟੀਜ਼ ਕੀ ਹੈਗੀਆਂ ਨੇ। ਸੋ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਹੁਣ ਅਵੇਅਰਨੈਸ ਵੱਧ ਰਹੀ ਹੈਗੀ ਹੈ, ਥੋੜ੍ਹਾ ਜਿਹਾ ਆਪਣੇ ਦੇਸ਼ ਭਗਤ ਰੇਡੀਓ ਸਟੇਸ਼ਨ ਬਾਰੇ ਦੱਸੋ ਕਿ ਤੁਸੀਂ ਕਿਹਾ ਇੱਕ ਕਮਿਊਨਿਟੀ ਸਟੇਸ਼ਨ ਹੈਗਾ ਹੈ। ਸੋ ਇਹਦੇ ਵਿੱਚ ਤੁਸੀਂ ਕਿਹੜੇ ਇਸ਼ੂਜ਼ ਨੂੰ ਲੈ ਕੇ ਆਉਂਦੇ ਹੋ, ਕਿਹੜੀ ਚੀਜ਼ਾਂ ਦੇ ਉੱਤੇ ਤੁਸੀਂ ਫੋਕਸ ਕਰਦੇ ਹੋ ਜਿਹਦੇ ਨਾਲ ਕਿ ਲੋਕਾਂ ਦੇ 'ਚ ਅਵੇਅਰਨੈਸ ਵੱਧ ਸਕੇ? Ji. So basically, I'll start off with my show. It's called City Life. Okay. So it comes from 8 a.m. to 8 to 11 a.m. So basically here again we talk about the city issues. May it be student ਦੇ ਕੋਈ concerns ਹੁੰਦੇ ਹੈ ਜਾਂ ਫਿਰ general administration ਦੇ updates ਹੁੰਦੇ ਹੈ. So it's not always, see, news is not always concerns. It's always a balance of the good news and the bad news. So any developments that are taking place in the city, we talk about that.
we take जनता का opinion, which is very very important. ਅਸੀਂ ਉਹਨਾਂ ਦਾ opinion ਜਾਣਦੇ ਹਾਂ, ਜੇ ਕੋਈ suggestions ਹੁੰਦੇ ਹੈ ਉਹ ਸਾਨੂੰ ਦਿੰਦੇ and then we talk to the officials, administration ਨਾਲ ਅਸੀਂ ਗੱਲ ਕਰਦੇ ਹਾਂ. I have this session with the Mayor Chandigarh, Shri Anup Gupta ji. So I often talk to him on various city issues. So we collect these questions and then we present it to him. It's called, you can check my Instagram, Facebook, RJ Sangmitra. I've like put quite a number of videos on that topic. And then, of course, the local issues like, जिमें suppose किते आजकल parking दी बहुत ज़्यादा समस्या है. I'm sure that's everywhere. Probably, you know, as a country progresses, वो लोगों को और ज़्यादा vehicles आंदे ने, so you know that needs to be addressed. So आजकल जिमें parking दा बहुत ज़्यादा समस्या है. लोग underground, we have underground parkings there, but people somehow don't tend to use it. So you know, it's like awareness on that. Then of course not honking, you know, not honking at your whims and fancies. वो भी एक बहुत important I think question है, मुद्दा है जिसके ऊपर गल करनी है. So there are various issues that we talk on. उन्हें currently जो मैं गल करा था, उन्हें Chandigarh was awarded as by the President of India. Conclave hoya siga on Swachhata. So that was again, that is one of the feathers in our cap that Chandigarh has earned lately. So yeah, so various topics. Wonderful, that's great. ਜਦੋਂ ਇੰਡੀਅਨ ਮੀਡੀਆ ਦੀ ਗੱਲ ਕਰਦੇ ਹੈਗੇ ਆ ਤੇ ਜਿਸ ਤਰ੍ਹਾਂ ਤੁਸੀਂ ਕਿਹਾ ਕਮਿਊਨਿਟੀ ਸਟੇਸ਼ਨ ਤੁਹਾਡਾ ਜਿਹੜਾ ਹੈਗਾ ਤੁਹਾਡਾ, ਤੁਸੀਂ ਉਹ ਇਸ਼ੂਜ਼ ਨੂੰ ਲੈ ਕੇ ਆਉਂਦੇ ਹੋ ਜਿਹੜੇ ਕਿ ਰੋਜ਼ਮਰਾ ਜ਼ਿੰਦਗੀ ਨਾਲ ਰਿਲੇਟਡ ਹੈਗੇ ਨੇ. ਬਟ ਵੈਨ ਵੀ ਸੀ ਦ ਇੰਡੀਅਨ ਮੀਡੀਆ, ਅੱਜ ਬਹੁਤ ਸਾਰੀ ਇਹ ਗੱਲਬਾਤ ਸਾਹਮਣੇ ਆ ਰਹੀ ਹੈ ਕਿ ਇੰਡੀਅਨ ਮੀਡੀਆ ਓਪੀਨੀਏਟਡ ਹੈਗਾ. ਜਿਹੜੇ ਐਂਕਰਸ ਨੇ, ਜਿਹੜੇ ਆਰਜੇਜ਼ ਨੇ, ਉਹ ਆਪਣੀ ਸੋਚ ਜਿਹੜੀ ਲੋਕਾਂ ਦੇ ਥੋਪਣਾ ਚਾਹੁੰਦੇ ਨੇ, ਜਦ ਕਿ ਐਜ਼ ਅ ਜਰਨਲਿਸਟ ਆਪਣਾ ਕੰਮ ਹੈਗਾ ਐਜ਼ ਅ ਮੀਡੀਏਟਰ. ਤੁਸੀਂ ਇੱਕ ਜ਼ਰੀਆ ਹੋ ਜਿਹਦੇ ਰਾਹੀਂ ਤੁਸੀਂ ਇਸ਼ੂਜ਼ ਨੂੰ ਲੈ ਕੇ ਆ ਰਹੇ ਹੋ. ਦ ਪਬਲਿਕ ਇਜ਼ ਟੂ ਯੂ ਨੋ ਮੇਕ ਅਪ देयर ਓਨ ਓਪੀਨੀਅਨਸ, ਬਟ ਇਟਸ ਚੇਂਜਿੰਗ. ਉਹਦੇ ਬਾਰੇ ਤੁਹਾਡਾ ਕੀ ਵਿਚਾਰ ਹੈਗਾ ਕਿ ਕੀ ਇੰਡੀਅਨ ਮੀਡੀਆ ਦੇ ਵਿੱਚ ਜੋ ਇਹ ਟ੍ਰੈਂਡ ਨਜ਼ਰ ਆ ਰਿਹਾ ਹੈ, ਹਾਊ ਇਜ਼ ਇਟ ਇੰਪੈਕਟਿੰਗ ਫॉर positive or negative? Definitely, I totally agree with you. To some extent, the anchors, the news presenters, they tend to put their own opinion in a particular news. So एक वो कहते हैं ना, bias free ਜਿਹੜੀ news ਹੁੰਦੀ ਹੈ, ਉਹ ਕਿਤੇ ਨਾ ਕਿਤੇ missing ਹੋ ਜਾਂਦੀ ਹੈ. But that's where I actually urge all the people listening to me at this time कि fact check ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੋ ਜਾਂਦਾ ਹੈ. ਤੁਸੀਂ ਖੁਦ ਰਿਸਰਚ ਕਰੋ ਆਪਦੇ ਲੈਵਲ ਤੇ. ਯੂ نو one should refer to multiple sources. credibility ਦੇਖੋ sources ਦੀ. ਕਈ ਵਾਰ ਕੀ ਹੁੰਦਾ ਹੈ ਕਿ ਲੋਕ ਆਪਦੇ ਹੀ opinions, of course ਆਪਦੇ perspectives ਪਾਉਂਦੇ ਹੈ that might be motivated politically or even personal opinions. So I think a balance should be there, and ਜੇ ਰੱਬ ਨੇ ਆਪਣੇ ਸਿਰ ਦੇ ਅੰਦਰ ਦਿਮਾਗ ਦਿੱਤਾ ਹੈ ਤਾਂ I think we should use it judiciously. ਰਾਈਟ. ਇੱਕ ਸਮਾਂ ਹੁੰਦਾ ਸੀ ਜਦੋਂ ਕਿ ਲੋਕਾਂ ਦਾ ਅਥਾਹ ਵਿਸ਼ਵਾਸ ਹੁੰਦਾ ਸੀ ਜਰਨਲਿਸਟ ਦੇ ਉੱਤੇ ਕਿ ਜੋ ਉਹ ਕਹਿ ਰਹੇ ਨੇ ਜਾਂ ਲਿਖ ਰਹੇ ਨੇ ਉਸ ਨੂੰ ਯੂ ਨੋ ਮੰਨਦੇ ਸਨ. ਪਰ ਅੱਜ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਕਿ ਸਮਾਂ ਬਦਲ ਗਿਆ ਹੈ ਤੇ ਆਪਣੀ ਵੀ ਡਿਊ ਡਿਲੀਜੈਂਸ ਵਰਤੀ ਜਾਏ. ਸਿਰਫ ਜੇ ਕੋਈ ਕੁਝ ਕਹਿ ਰਿਹਾ ਹੈ ਉਸ ਦੇ ਉੱਤੇ ਵਿਸ਼ਵਾਸ ਨਾ ਕਰਿਆ ਜਾਏ. ਗ੍ਰੇਟ. ਛੋਟੀ ਜਿਹੀ ਬ੍ਰੇਕ ਲੈਂਦੇ ਹਾਂ. ਐਂਡ ਇਨ ਫੈਕਟ ਵਨ ਮੋਰ ਥਿੰਗ, in fact one more thing I would like to add on, and that is on ਅੱਜਕੱਲ ਬਹੁਤ ਜ਼ਿਆਦਾ ਜਿਹੜੀ fake news ਚੱਲਦੀ ਹੈ ਮਾਰਕੀਟ ਦੇ ਵਿੱਚ, you know, because as the media progresses, I think ਬਹੁਤ ਜ਼ਿਆਦਾ one has to be very very careful. So I think break ਤੋਂ ਬਾਅਦ ਆਪਾਂ fake news ਦੇ ਉੱਪਰ ਕਿੱਦਾਂ ਆਪਾਂ ਚੈੱਕ ਕਰੀਏ ਉਹਦੇ ਉੱਪਰ ਗੱਲ ਕਰਾਂਗੇ. ਸੋ ਛੋਟੀ ਜਿਹੀ ਬ੍ਰੇਕ, ਵਾਪਸ ਆਨੇ ਤੇ ਗੱਲਬਾਤ ਤੋਰਦੇ ਜੀ. ਸੰਗਮਿਤਰਾ ਸਿੰਘ ਸਾਡੇ ਨਾਲ ਅੱਜ ਮਹਿਮਾਨ ਨੇ, ਸਾਡੇ ਚੰਡੀਗੜ੍ਹ ਤੋਂ ਇਹ ਅੱਜਕੱਲ ਆਏ ਹੋਏ ਨੇ ਇੱਥੇ ਕੈਨੇਡਾ ਦੇ ਵਿੱਚ. ਗੱਲਬਾਤ ਨੂੰ ਤੋਰਦੇ ਹਾਂ ਇਸ ਬ੍ਰੇਕ ਤੋਂ ਬਾਅਦ. ਹਰ ਰੰਗ ਹੈ ਸਾਡੇ ਕੋਲ, ਹਰ ਮਾਡਲ, ਹਰ ਇੱਕ ਦੀ ਆਪਣੀ ਵੱਖਰੀ ਪਹਿਚਾਣ. ਅਸੀਂ ਇੱਕ ਪਰਿਵਾਰ ਹਾਂ, ਸਾਡਾ ਕਰਮ ਹੈ ਅੱਗੇ ਵਧਾਉਣਾ, ਸਫ਼ਰ ਨੂੰ ਸੌਖਾ ਬਣਾਉਣਾ. बसंत मोटर्स, ਤੁਹਾਡੇ ਨਾਲ, ਤੁਹਾਡੇ करके है. जुल्म ढाने का अंदाज भी कितना हंसी हमारी जान पर बनाई है. जब जब उसने अंगड़ाई ली, कभी खामोश रहते हैं, कभी शोर होता है. मोहब्बत में शरारत का मजा कुछ और होता है. दिल को जज्बात का तोहफा, खामोशियों को बात का तोहफा, खूबसूरती में जड़ी नजाकत अदाओं की चांद से मुखड़े को चांद सा तोहफा. भारत ज्वेलर्स, सच्चे प्यार की चमक जैसा. पायल बिजनेस सेंटर सरी. ਕੀ ਤੁਸੀਂ ਸਰੀ, ਡੈਲਟਾ, ਰਿਚਮੰਡ, ਐਬਸਫੋਰਡ
ਜਾਂ ਵੈਂਕੂਵਰ ਵਿੱਚ ਨਵਾਂ ਘਰ ਬਣਾਉਣ ਬਾਰੇ ਸੋਚ ਰਹੇ ਹੋ ਜਾਂ ਫਿਰ ਪੁਰਾਣੇ ਘਰ ਨੂੰ ਰੈਨੋਵੇਟ ਕਰਨਾ ਚਾਹੁੰਦੇ ਹੋ, ਤੁਹਾਨੂੰ ਲੋੜ ਹੈ ਇੱਕ ਤਜਰਬੇਕਾਰ ਬਿਲਡਰ, ਇੱਕ ਕ੍ਰੀਏਟਿਵ ਇੰਟੀਰੀਅਰ ਡਿਜ਼ਾਈਨਰ ਦੀ ਜੋ ਤੁਹਾਨੂੰ ਸਹੀ ਤਰ੍ਹਾਂ ਗਾਈਡ ਕਰ ਸਕਣ ਤੇ ਤੁਹਾਡੇ ਸੁਪਨੇ ਦੇ ਘਰ ਨੂੰ ਉਸਾਰ ਸਕਣ। ਅੱਜ ਹੀ ਕਾਲ ਕਰੋ ਹਰਪ੍ਰੀਤ ਜਾਂ ਸੰਦੀਪ 6048259295 ਉੱਤੇ। ਸਵਾਗਤ ਕਰਦਾ ਹਾਂ ਜੀ ਇੱਕ ਵਾਰ ਫਿਰ ਆਪ ਸਭ ਦਾ ਅੱਜ ਦੇ ਇਸ ਪ੍ਰੋਗਰਾਮ ਵਿੱਚ। ਅੱਜ ਦਾ ਇਹ ਪ੍ਰੋਗਰਾਮ ਤੁਹਾਡੇ ਤੱਕ ਪਹੁੰਚਾਇਆ ਜਾ ਰਿਹਾ AMC ਇੰਸ਼ੋਰੈਂਸ ਦੇ ਸਹਿਯੋਗ ਦੇ ਨਾਲ। ਇਹਨਾਂ ਦੀਆਂ 9 ਬ੍ਰਾਂਚਸ ਨੇ ਲੋਅਰ ਮੇਨਲੈਂਡ ਵਿੱਚ। ਹਫਤੇ ਦੇ 7 ਦਿਨ ਖੁੱਲ੍ਹੇ ਰਹਿੰਦੇ ਨੇ, ਸਵੇਰੇ 9 ਤੋਂ ਲੈ ਕੇ ਰਾਤ ਦੇ 9 ਵਜੇ ਤੱਕ। ਸੋ ਇਫ ਯੂ ਆਰ ਲੁਕਿੰਗ ਫॉर ਹੋਮ, ਆਟੋ, ਟਰੈਵਲ, ਬਿਜ਼ਨਸ, ਲਾਈਫ ਔਰ ਰਿਕ੍ਰੀਏਸ਼ਨਲ ਇੰਸ਼ੋਰੈਂਸ, ਯੂ ਕੈਨ ਡਿਪੈਂਡ ਅਪਨ them। 604-507-6666 604-507-6666 ਇਹਨਾਂ ਦਾ ਫੋਨ ਨੰਬਰ ਹੈ। ਸਾਡੇ ਅਗਲੇ ਸਹਿਯੋਗੀ ਹਨ ਅਗਨੀਹੋਤਰੀ ਇਮੀਗ੍ਰੇਸ਼ਨ। ਟੈਂਪਰੇਰੀ ਸਟੇਟਸ PR, ਨਵੇਂ ਹੋ ਕੈਨੇਡਾ ਵਿੱਚ, ਕੈਨੇਡਾ ਆਉਣਾ ਚਾਹੁੰਦੇ ਹੋ, ਇਮੀਗ੍ਰੇਸ਼ਨ ਸੰਬੰਧੀ ਕੋਈ ਵੀ ਜਾਣਕਾਰੀ ਲੈਣੀ ਹੈ ਤਾਂ ਨੀਰਾ ਅਗਨੀਹੋਤਰੀ, ਜਿਹੜੇ ਕਿ 2006 ਤੋਂ ਸਰਟੀਫਾਈਡ ਇਮੀਗ੍ਰੇਸ਼ਨ ਕੰਸਲਟੈਂਟ ਵਜੋਂ ਕੰਮ ਕਰ ਰਹੇ ਨੇ, ਤੁਹਾਡੀ ਮਦਦ ਕਰਨਗੇ। ਫॉर ऑनेस्ट एंड रिलायबल इन्फॉर्मेशन ਇਹਨਾਂ ਦਾ ਵਾਅਦਾ ਹੈ ਤੁਹਾਨੂੰ। ਕਾਲ ਕਰੋ 604-597-2284 604-597-2284। ਅੱਜ ਸਾਡੇ ਮਹਿਮਾਨ ਨੇ ਸੰਗਮਿਤਰਾ ਸਿੰਘ, ਜਿਹੜੇ ਕਿ ਇੱਕ RJ ਨੇ ਦੇਸ਼ ਭਗਤ ਰੇਡੀਓ ਕਮਿਊਨਿਟੀ ਸਟੇਸ਼ਨ ਜੋ ਚੰਡੀਗੜ੍ਹ ਵਿੱਚ ਚੱਲਦਾ ਹੈ, ਟਰਾਈ ਸਿਟੀਜ਼ ਦੇ ਵਿੱਚ। ਤੋਂ ਆਓ ਉਹਨਾਂ ਨੂੰ ਮੁੜ ਤੋਂ ਲੈ ਕੇ ਆਈਏ ਤੇ ਗੱਲਬਾਤ ਨੂੰ ਅੱਗੇ ਤੋਰਦੇ ਹਾਂ। ਸੋ ਸੰਗਮਿਤਰਾ, ਬ੍ਰੇਕ ਤੋਂ ਪਹਿਲਾਂ ਜੋ ਗੱਲ ਚੱਲ ਰਹੀ ਸੀ, ਤੁਸੀਂ ਫੇਕ ਨਿਊਜ਼ ਦਾ ਜ਼ਿਕਰ ਕੀਤਾ। ਅੱਜ ਸੋਸ਼ਲ ਮੀਡੀਆ ਦਾ ਯੁੱਗ ਹੈਗਾ। ਹਰ ਇੱਕ ਵਿਅਕਤੀ ਅੱਜ ਜਰਨਲਿਸਟ ਹੈ, ਕਿਉਂਕਿ ਜਿਸ ਕੋਲ ਫੋਨ ਹੈ ਉਹ ਫਟਾਫਟ ਰਿਕਾਰਡਿੰਗ ਕਰਦਾ ਹੈ ਅਤੇ ਉਸਨੂੰ ਆਨਲਾਈਨ ਕਰ ਦਿੰਦਾ ਹੈ। ਅਸੀਂ ਵੀ ਉਸ ਨੂੰ ਵੈਰੀਫਾਈ ਨਹੀਂ ਕਰਦੇ ਭਾਵੁਕ ਹੋ ਕੇ। ਜੇਕਰ ਕੋਈ ਐਸੀ ਚੀਜ਼ ਉਹ ਵਾਇਰਲ ਹੋ ਹੀ ਜਾਂਦੀ ਹੈ, ਕਈ ਵਾਰ ਪਤਾ ਲੱਗਦਾ ਕਿ ਤਾਂ ਹੈ ਹੀ ਨਹੀਂ ਸੀ ਚੀਜ਼। ਸੋ ਇਹਦੇ ਬਾਰੇ ਥੋੜ੍ਹਾ ਜਿਹਾ ਦੱਸੋ ਕਿ ਉਸ ਪੱਖੋਂ ਕਿੱਥੇ ਅੱਜ ਅਸੀਂ ਖਲੋਤੇ ਹੈਗੇ, ਖਾਸ ਤੌਰ 'ਤੇ ਇੰਡੀਆ ਦੇ ਵਿੱਚ, ਤੇ ਕਿਵੇਂ ਫੇਕ ਨਿਊਜ਼ ਜਿਹੜੀ ਹੈਗੀ ਉਹ ਕਾਫੀ ਜ਼ਿਆਦਾ ਪ੍ਰੈਵਲੈਂਟ ਹੁੰਦੀ ਜਾ ਰਹੀ। ਜੀ, ਸੋ ਇਟ ਇਜ਼ ਕੁਆਇਟ ਅਨਫੋਰਚੂਨੇਟ ਕਿ ਜਿੰਨੀ ਜ਼ਿਆਦਾ ਆਪਾਂ ਟੈਕ ਫ੍ਰੈਂਡਲੀ ਹੋ ਰਹੇ ਹਾਂ, ਉਨੇ ਹੀ ਜ਼ਿਆਦਾ ਆਪਾਂ we don't check our facts. So that is something very, very sad here. But again, see, it's an open world where everybody has the right to freedom of speech and expression. We cannot curtail that for sure. But definitely, ਆਪਾਂ ਥੋੜਾ ਜਿਹਾ ਦਿਮਾਗ ਯੂਜ਼ ਕਰਕੇ ਆਪਾਂ ਉਸ ਨਿਊਜ਼ ਨੂੰ ਵੈਰੀਫਾਈ ਕਰ ਸਕਦੇ ਹਾਂ। ਸੋ ਇਟ ਇਜ਼ ਵੈਰੀ ਇੰਪੋਰਟੈਂਟ, ਆਈ ਥਿੰਕ, ਆਪਾਂ ਸੋਰਸ ਨੂੰ ਚੈੱਕ ਕਰੀਏ ਕਿ ਕਿਸ ਸੋਰਸ ਤੋਂ ਤੁਸੀਂ ਉਹ ਨਿਊਜ਼ ਲੈ ਰਹੇ ਹੋ। ਦੈਟ ਇਜ਼ ਪੁਆਇੰਟ ਨੰਬਰ 1 ਪਰਹੈਪਸ। ਪੁਆਇੰਟ ਨੰਬਰ 2 ਕੈਨ ਬੀ ਮਲਟੀਪਲ ਸੋਰਸਿਸ ਤੋਂ ਆਪਾਂ ਚੈੱਕ ਕਰੀਏ ਕਿ ਇੱਕ ਪੋਰਟਲ ਤੇ ਨਿਊਜ਼ ਹੈਗੀ ਹੈ, ਦੂਸਰੇ ਪੋਰਟਲ ਤੇ ਵੀ ਕਿਆ ਉਹ ਸੇਮ ਨਿਊਜ਼ ਹੈ ਜਾਂ ਫਿਰ ਕੁਝ ਵੇਰੀਏਸ਼ਨਸ ਉਹਦੇ ਵਿੱਚ ਹੈ। ਸੋ ਬੇਸਿਕਲੀ ਇਟਸ ਕਾਲਡ ਫੈਕਟ multiple it's called reiki, as you can call it, you know. So, or you can call it cross reference if you want to put it that way. So that is very, very important. And there is another feature on Google where you call it reverse image search. So one can search from the image directly. So for example, I have this bag, right? For example, I have this bag. मैंने जब click करा दी मैं photo, I can just search through this photograph. What is it exactly? So that's reverse image search. I think that's another beautiful feature given by Google. Right. Then, most importantly, there are these government websites. Actually, I would call it currently. मैं जिस portal दा थोनू मैं नाम दसांगी. Those are Twitter pages. Okay. So one is PTI fact check, and the other one is PIB fact check. Okay. So these are the government, I would say, portals where you can just keep on checking ki our news fake hai ya are real hai. I mean, the government actually tells you that. So I think this is an amazing source where you cannot get misled. That's interesting that government has come forward with this fact checking kind of portal. But on the other hand, ਜਿੱਥੇ credibility ਦੀ ਅਸੀਂ ਗੱਲ ਕਰਦੇ ਹਾਂ, ਇੱਕ ਉਹ ਸਮਾਂ ਸੀ ਜਿਸ ਤਰ੍ਹਾਂ ਮੈਂ ਪਹਿਲਾਂ ਤੁਹਾਨੂੰ ਕਿਹਾ, I remember when I became a journalist in 90s, and at that time ਜੋ ਅਸੀਂ ਲਿਖ ਦਿੰਦੇ ਸੀ ਉਹ ਲੋਕਾਂ ਦਾ ਵਿਸ਼ਵਾਸ ਹੁੰਦਾ ਸੀ ਉਹਦੇ ਉੱਤੇ। ਐਂਡ ਅਸੀਂ ਵੀ ਸਾਡਾ ਫੋਕਸ ਹੁੰਦਾ ਸੀ 5 Ws and 1 H, ਇਹਦੇ ਅਰਾਊਂਡ ਰਿਵੋਲਵ ਕਰਕੇ ਅਸੀਂ ਕੰਮ ਕਰਦੇ ਸੀ। ਪਰ ਅੱਜ ਜ਼ਮਾਨਾ ਬਦਲ ਗਿਆ ਹੈ। ਸੋ ਕ੍ਰੈਡੀਬਿਲਿਟੀ ਆਫ ਦ RJs, ਆਫ ਦ ਹੋਸਟ, ਆਫ ਦ ਐਂਕਰਸ, ਆਫ ਦ ਰਾਈਟਰਸ, ਉਹ ਕਿੱਥੇ ਖਲੋਤੀ ਹੈ? ਲੋਕਾਂ 'ਚ ਕੀ ਹੈਗਾ ਇੱਕ ਜਰਨਲਿਸਟ ਦੀ ਇਮੇਜ ਕੀ ਹੈਗੀ ਹੈ? ਸਰ, ਹੁਣ ਜਿੱਦਾਂ ਤੁਸੀਂ ਕਹਿ ਰਹੇ ਸੀਗੇ ਕਿ during when you used to write news or speak out the news, ਉਸ time ਤੇ ਜ਼ਿਆਦਾ credibility ਸੀਗੀ. Definitely those levels have
reduced to some extent. But then again, coming back to what I just said, one has to be very, very smart in actually grasping news, because people tend to write news that is just for sensationalizing it, and to get the TRP. As you all know, Indian media बहुत strong है, so उधर नाल, there are multiple sources, so one has to be very, very careful. So again, cross references are very important. So as you said, onus is on the people. They have the किथे भी जाके उन्हें verify जरूर करन before they start accepting what it is. Yes. That is very important, but then again, I'm just repeating these sites. So PIB fact check and PTI fact check. You can just simply go to Twitter or their websites and then just simply देख लो ते मतलब एक properly लिखा होता है कि this is fake news, so you can just come to know. Because normally आजकल भी की हो रहा है कि पुरानी news ਨੂੰ recycle ਕੀਤਾ ਜਾ ਰਿਹਾ है, so that is also very, very wrong here, because पुरानी news है, so ਤੁਸੀਂ ਉਹਨੂੰ ਹੀ churn ਕਰਦੇ ਰਹੋਗੇ, and that is, as we all know, that is not the right way of journalism. Well, sensationalism ਜਾਂ yellow journalism ਜਿਸ ਨੂੰ ਅਸੀਂ ਕਹਿੰਦੇ ਹੈਗੇ ਆ, ਇਹ ਕਾਫੀ prevalent ਹੁੰਦੀ ਜਾ ਰਹੀ ਹੈ, ਅਤੇ ਅਗੇਨ TRP ਰੇਟਿੰਗਸ ਕਾਰਨ ਐਂਡ ਐਂਕਰਸ ਦੀ ਭਾਸ਼ਾ ਜਿਹੜੀ ਹੈਗੀ ਹੈ, ਉਹਨਾਂ ਦਾ ਬੋਲਣ ਦਾ ਸਟਾਈਲ ਜਿਹੜਾ ਹੈਗਾ ਉਹ ਕੁਝ ਵੱਖਰਾ ਹੁੰਦਾ ਜਾ ਰਿਹਾ। ਉਹਦੇ ਬਾਰੇ ਥੋੜ੍ਹਾ ਜਿਹਾ ਦੱਸੋ, ਤੁਸੀਂ ਕੀ ਮਹਿਸੂਸ ਕਰਦੇ ਹੋ ਤੇ ਯੰਗਸਟਰਸ ਕੀ ਮਹਿਸੂਸ ਕਰਦੇ ਨੇ ਕਿ ਜਿਸ ਤਰੀਕੇ ਨਾਲ ਅੱਜ ਚੈਨਲਸ ਦੇ ਉੱਤੇ ਇੱਕ ਦੂਸਰੇ ਨੂੰ TRP ਰੇਟਿੰਗ ਵਾਸਤੇ ਜੋ ਕੁਝ ਚੱਲ ਰਿਹਾ ਹੈ, ਹਾਊ ਇਜ਼ ਇਟ ਅਸੈਪਟਡ ਬਾਈ ਦ ਯੰਗਸਟਰਸ? Sir, actually, see, ever since I think the people born in the millennials, they are quite used to this kind of a trend. So, I mean, talking about the change that has happened in the Indian media, I think people are quite, they are okay with it. It's like कि जिਵੇਂ ਹੁਣ ਕੋਈ ਬੰਦਾ ਕਿਸੇ ਦੂਸਰੀ ਕੰਟਰੀ ਦੇ ਵਿੱਚ ਆਂਦਾ ਹੈ, ਉਹਨੂੰ ਸੈਟਲ ਹੋਣ 'ਚ ਟਾਈਮ ਲੱਗਦਾ ਹੈ, ਬਟ ਜਿਹੜਾ ਬੰਦਾ ਹੁਣ ਪੈਦਾ ਹੀ ਉਸ ਕੰਟਰੀ ਦੇ ਵਿੱਚ ਹੋਇਆ, so then you know from the start that how to handle that particular news, basically. If I'm answering your question correctly, I mean. Okay, wonderful. Yes. ਅੱਛਾ, ਹੁਣ ਗੱਲ ਕਰੀਏ ਰੇਡੀਓ ਸਟੇਸ਼ਨਸ ਦੀ, ਕਿਉਂਕਿ ਰੇਡੀਓ ਸਟੇਸ਼ਨਸ ਦੇ ਬਾਰੇ ਜੋ ਜਿੱਥੋਂ ਤੱਕ ਮੈਨੂੰ ਪਤਾ ਜੀ, ਅਸੀਂ ਸੁਣਿਆ ਸੀ ਰੇਡੀਓ ਸਟੇਸ਼ਨ ਜਿਹੜੇ ਇੰਡੀਆ 'ਚ ਖੁੱਲ੍ਹੇ ਸਨ, ਉਹ ਬੇਸਿਕਲੀ ਸੌਂਗਸ ਵਗੈਰਾ ਪਲੇ ਕਰਦੇ ਸੀ, ਐਂਟਰਟੇਨਮੈਂਟ ਦਾ ਇੱਕ ਜ਼ਰੀਆ ਸਨ, ਪਰ ਅੱਜ ਰੇਡੀਓ ਸਟੇਸ਼ਨਸ ਕਿੱਥੇ ਖਲੋਤੇ ਨੇ ਤੇ ਲੋਕਾਂ ਵਿੱਚ ਉਹਨਾਂ ਦੀ ਮਕਬੂਲਤਾ ਕਿੰਨੀ ਕੁ ਹੈਗੀ? Ji sir, music though, it's an essential part. You definitely cannot, take it away from the radio station for sure. Yes, but definitely, as I said before, ajkal infotainment is the new trend here. So jithe tusi information bhi paonge, and at the same time you will entertain the listeners along with the information. So I think a balance is there that has to be anyways maintained, because you cannot load your listener with a lot of information. It has to be mixed with some kind of a as you say na ki ਉਹਦੇ ਵਿੱਚ masala, Indian ਤੜਕਾ ਪਾਣਾ ਬਹੁਤ ਜ਼ਰੂਰੀ ਹੋ ਜਾਂਦਾ, and then music is definitely an essential part of it. So but definitely it's a balance where it's a light mood, it's like it sets your mood while you're driving per se, and you get slight information, at the same time you enjoy the music while driving. Wonderful, great. ਅਗੇਨ ਸੰਗਮਿਤਰਾ ਜੀ, ਇੱਕ ਛੋਟੀ ਜਿਹੀ ਬ੍ਰੇਕ, ਵਾਪਸ ਆਉਣੇ ਤੇ ਗੱਲਬਾਤ ਨੂੰ ਅੱਗੇ ਤੋਰਦੇ ਹਾਂ, ਲਾਸਟ ਸੈਗਮੈਂਟ ਵਿੱਚ ਲੈ ਕੇ ਚੱਲਾਂਗੇ ਕਿ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਪੀਪਲ ਔਨ ਦਾ ਮੂਵ, ਜਨਰਲੀ ਜਿਹੜੇ ਪੀਪਲ ਔਨ ਦਾ ਮੂਵ ਨੇ ਉਹੀ ਰੇਡੀਓ ਸਟੇਸ਼ਨਸ ਨੂੰ ਜ਼ਿਆਦਾ ਸੁਣਦੇ ਨੇ, ਬਟ ਜਦੋਂ ਪੋਪੂਲੈਰਿਟੀ ਦੀ ਅਸੀਂ ਗੱਲ ਕਰਨੇ ਆ, ਅੱਜ ਪ੍ਰਿੰਟ ਮੀਡੀਆ, ਇਲੈਕਟ੍ਰੋਨਿਕ ਮੀਡੀਆ ਤੇ ਇਹ ਰੇਡੀਓ ਸਟੇਸ਼ਨਸ ਦੇ ਆਉਣ ਦੇ ਨਾਲ ਜਿਹੜਾ ਲੋਕਾਂ 'ਚ ਅਵੇਅਰਨੈਸ ਆ ਰਹੀ, ਤੇ ਖਾਸ ਤੌਰ 'ਤੇ ਸੋਸ਼ਲ ਮੀਡੀਆ ਜਿਹੜਾ ਹੈਗਾ ਇਹ ਬਹੁਤ ਜ਼ਿਆਦਾ ਮਕਬੂਲ ਹੁੰਦਾ ਜਾ ਰਿਹਾ ਹੈ। So what do you see the future of Indian media? कि social media will be more prevalent, क्योंकि हर एक रेडियो स्टेशन होए या अखबार होए वो भी social media ਦਾ ਹੁਣ ਸਹਾਰਾ ਲੈ ਰਹੇ ਨੇ ਆਪਣੇ ਆਪ ਨੂੰ ਅੱਗੇ ਲਿਆਉਣ ਵਾਸਤੇ। So what's the future of Indian media? ਕੀ ਕੁਝ ਚੱਲ ਰਿਹਾ, ਇਹਦੇ ਬਾਰੇ ਤੁਹਾਡੇ ਨਾਲ ਗੱਲ ਕਰਨੇ ਆ ਇਸ ਛੋਟੀ ਜਿਹੀ ਬ੍ਰੇਕ ਤੋਂ ਬਾਅਦ। ਘਰ ਇੱਕ ਐਸੀ ਥਾਂ ਹੁੰਦੀ ਹੈ ਜਿੱਥੇ ਹਰ ਕੋਈ ਆਪਣੀ ਨਿੱਜੀ ਜ਼ਿੰਦਗੀ ਦੇ ਸੁਨਹਿਰੀ ਪਲ ਯਾਦ ਰੱਖਦਾ ਹੈ। ਉਹ ਜਗ੍ਹਾ ਜਿੱਥੇ ਉਹ ਰਹਿੰਦਾ ਹੈ ਤੇ ਪਿਆਰ ਭਰਿਆ ਜੀਵਨ ਬਤੀਤ ਕਰਦਾ ਹੈ। ਇਹ ਗੱਲਾਂ ਤਾਂ ਹੀ ਪੂਰੀਆਂ ਹੁੰਦੀਆਂ ਨੇ ਜਦ ਕਿਸੇ ਜਗ੍ਹਾ ਨੂੰ ਸਜੇ ਹੋਏ ਘਰ 'ਚ ਬਦਲਿਆ ਜਾਵੇ। ਨਵੇਂ ਘਰਾਂ ਨੂੰ ਫਰੇਮਿੰਗ ਤੋਂ ਲੈ ਕੇ ਫਿਨਿਸ਼ਿੰਗ ਤੱਕ, ਡ੍ਰੇਪਰੀ, ਪੇਂਟਿੰਗਸ ਤੋਂ ਲੈ ਕੇ ਡੈਕੋਰੇਸ਼ਨ ਅਸੈਸਰੀਜ਼ ਤੱਕ, ਤੁਸੀਂ SK ਹੋਮ ਡਿਜ਼ਾਈਨਸ ਦੀਆਂ ਪ੍ਰੋਫੈਸ਼ਨਲ ਸਰਵਿਸਿਜ਼ ਲੈ ਕੇ ਆਪਣੇ ਸੁਪਨਿਆਂ ਦੇ ਘਰ ਨੂੰ ਹਕੀਕਤ 'ਚ ਬਦਲ ਸਕਦੇ ਹੋ। ਕੰਟੈਕਟ ਕਰੋ ਸੰਦੀਪ ਕੌਰ 6048259295। ਜੇ ਕਿਸੇ ਬਿਜ਼ਨਸਮੈਨ ਨੂੰ ਕੋਈ ਪਿਆਰ ਕਰਦਾ ਹੈ ਤਾਂ ਕੀ ਵਜ੍ਹਾ ਹੋ ਸਕਦੀ ਹੈ? ਸੁਖੀ ਬਾਟ ਮੋਟਰਸ ਦੇ ਓਨਰ ਸੁਖੀ ਬਾਟ ਨੂੰ ਵੇਖ ਕੇ ਇਹ ਗੱਲ ਸਮਝ ਆ ਜਾਂਦੀ ਹੈ। ਇੰਟੈਲੀਜੈਂਸ ਦਾ ਉਦਾਹਰਨ ਇਹ ਹੈ ਕਿ ਕਾਰ ਸੈਗਮੈਂਟ ਤੋਂ ਵੱਖ ਸੁਖੀ ਬਾਟ ਮੋਟਰਸ ਲੈ ਕੇ ਆਏ ਨੇ ਸਰੀ ਦਾ ਪਹਿਲਾ ਟਰੱਕ ਸੈਂਟਰ, ਜਿੱਥੇ ਤੁਹਾਡੇ ਲੋੜ ਦੇ ਹਿਸਾਬ ਨਾਲ ਤੁਹਾਨੂੰ ਲੋੜੀਂਦੇ ਟਰੱਕਸ ਬਾਰੇ ਗਾਈਡੈਂਸ ਦਿੱਤੀ ਜਾਂਦੀ ਹੈ। ਸਪੇਸ, ਮੋਡੀਫਿਕੇਸ਼ਨ ਤੇ ਫਿਊਲ ਐਫੀਸ਼ੀਐਂਸੀ ਸਭ ਨੂੰ ਧਿਆਨ ਵਿੱਚ ਰੱਖਿਆ ਜਾਂਦਾ ਹੈ।
ਸੁਖੀਬਾਟ ਟਰੱਕ ਸੈਂਟਰ, ਇਹਨਾਂ ਟਰੱਕਾਂ ਨਾਲ ਹੀ ਹੈ ਟੌਰ। ਸਾਡੇ ਮਹਿਮਾਨ ਨੇ ਜੀ ਸੰਗਮਿਤਰਾ ਸਿੰਘ, ਜਿਹੜੇ ਕਿ ਆਰਜੇ ਹੈਗੇ ਨੇ ਦੇਸ਼ ਭਗਤ ਰੇਡੀਓ, ਜਿਹੜਾ ਕਿ ਚੰਡੀਗੜ੍ਹ ਵਿੱਚ ਹੈਗਾ। ਉਹਨਾਂ ਨਾਲ ਅਸੀਂ ਗੱਲਬਾਤ ਕਰ ਰਹੇ ਹਾਂ ਭਾਰਤੀ ਮੀਡੀਆ ਅੱਜ ਕਿੱਥੇ ਖਲੋਤਾ ਹੈ ਅਤੇ ਕਿਸ ਤਰੀਕੇ ਨਾਲ ਯੰਗਸਟਰਸ ਜਿਹੜੇ ਹੈਗੇ ਨੇ ਉਹ ਫਰਦਰ ਇਸ ਫੀਲਡ ਦੇ ਵਿੱਚ ਆ ਕੇ ਜੋ ਹੈ ਅਵੇਅਰਨੈਸ ਕੈਂਪੇਨਸ ਜਿਹੜੇ ਨੇ ਉਹ ਚਲਾ ਰਹੇ ਹੈਗੇ ਨੇ। ਸੋ ਸੰਗਮਿਤਰਾ ਜੀ, ਜਦੋਂ ਰੇਡੀਓ ਸਟੇਸ਼ਨਸ ਦੀ ਅਸੀਂ ਗੱਲ ਕਰਦੇ ਹਾਂ, ਤੁਸੀਂ ਕੀ ਮਹਿਸੂਸ ਕਰਦੇ ਹੋ ਉਹਨਾਂ ਦਾ ਜਿਹੜਾ ਰੋਲ ਹੈਗਾ ਹੈ, ਉਹਨਾਂ ਦੀ ਜਿਹੜੀ ਇਨਫਲੂਐਂਸ ਹੈਗੀ ਉਹ ਕਿਸ ਪਾਸੇ ਨੂੰ ਜਾ ਰਹੀ ਹੈਗੀ? ਜੀ, ਸੋ ਰੇਡੀਓ ਸਟੇਸ਼ਨਸ, ਲੋਕ ਕਹਿੰਦੇ ਨੇ ਕਿ ਵਿਦ ਦੀ ਐਡਵੈਂਟ ਆਫ ਟੈਲੀਵਿਜ਼ਨ ਐਂਡ ਇੰਟਰਨੈਟ, ਰੇਡੀਓ ਦੀ ਇੰਪੋਰਟੈਂਸ ਘਟ ਰਹੀ ਹੈ। ਬਟ ਮੈਂ ਇਸ ਨੂੰ ਬਿਲੀਵ ਨਹੀਂ ਕਰਦੀ ਟੋਟਲੀ, ਬਿਕੋਜ਼ ਹਜੇ ਵੀ ਬਹੁਤ ਸਾਰੇ ਲੋਕ ਨੇ ਜਿਹੜੇ ਰੇਡੀਓ ਨੂੰ ਹੋਲ ਐਂਡ ਸੋਲ ਮੰਨਦੇ ਨੇ। ਆਈ ਐਮ ਨੋਟ ਸੇਇੰਗ ਕਿ ਉਹ ਬੈਕਵਰਡ ਨੇ ਔਰ ਸਮਥਿੰਗ ਲਾਈਕ ਦੈਟ, ਬਟ ਇਟਸ ਬਿਕੋਜ਼ ਦੈਟਸ ਹਾਊ देयर ਅਪਬ੍ਰਿੰਗਿੰਗ has been ਕਿ ਇੱਕ ਹੁੰਦਾ ਨਾ, ਇੱਕ ਆਦਤ ਪਈ ਹੁੰਦੀ ਹੈ ਬੇਸਿਕਲੀ ਕਿ ਰੇਡੀਓ ਨੂੰ ਸੁਣਨਾ ਹੈਗਾ। ਐਂਡ ਪਲੱਸ ਵੰਸ ਜਦੋਂ ਕੋਈ ਡਰਾਈਵ ਕਰ ਰਿਹਾ ਹੁੰਦਾ, ਸਪੈਸ਼ਲੀ ਵਾਈਲ ਯੂਰ ਡਰਾਈਵਿੰਗ, at that time the only source of entertainment, of course we have like YouTubes, you can watch YouTube on in your car, etc. That's always there, but of course radio cannot be alienated from this mode of communication. Right. It will always be there. Right. It will always be but the involvement of the public, like people calling in, ਇਹ ਸਿਸਟਮ ਹੀ ਚੱਲਦਾ ਜੀ ਉੱਥੇ, ਜਿੱਥੇ ਲੋਕ ਕਾਲ ਕਰਕੇ ਆਪਣੇ ਇਸ਼ੂਜ਼ ਉੱਤੇ, ਜਿਸ ਤਰ੍ਹਾਂ ਤੁਸੀਂ ਕੋਈ ਮਿਸਾਲ ਦੇ ਤੌਰ ਤੇ ਇਸ਼ੂ ਲੈ ਕੇ ਆਏ ਹੋ। I think radio is the only medium by which they can participate directly, or television if there is a live talk show going on. So how is that including the communities together? Because when issue is brought forward threadbare on the radio station, and the jockey is sitting over there, the anchor is sitting over there, and they're discussing, ਉਹਦਾ ਕੀ impact ਪੈ ਰਿਹਾ ਜੀ? Can you please repeat the question? So ਮੇਰਾ ਸਵਾਲ ਸੀ ਕਿ ਸੰਗਮਿਤਰਾ, ਕਿ ਜਦੋਂ ਲੋਕ ਕਾਲ ਇਨ ਕਰਦੇ ਹੈਗੇ ਨੇ ਰੇਡੀਓ ਸਟੇਸ਼ਨਸ ਤੇ, ਜਦੋਂ ਤੁਹਾਡੇ ਟਾਕ ਸ਼ੋਜ਼ ਚੱਲ ਰਹੇ ਹੁੰਦੇ ਨੇ, ਉਹ ਵੀ ਇਨਵੋਲਵ ਹੁੰਦੇ ਨੇ, ਉਹਦੇ ਨਾਲ ਕਿਵੇਂ ਸਿਸਟਮ ਦੇ ਉੱਤੇ ਉਹਦਾ ਇੰਪੈਕਟ ਪੈਂਦਾ? ਕਿ ਜਿਸ ਤਰ੍ਹਾਂ ਤੁਸੀਂ ਐਗਜ਼ਾਮਪਲ ਦਿੱਤਾ ਸੀ ਕਿ ਤੁਸੀਂ ਮੇਅਰ ਨਾਲ ਇਸ਼ੂਜ਼ ਨੂੰ ਲੈ ਕੇ ਡਿਸਕਸ ਕਰਦੇ ਹੋ, ਸੋ ਜਦੋਂ ਲੋਕ ਥ੍ਰੈਡਬੇਅਰ ਆ ਕੇ ਆਪਣੇ ਇਸ਼ੂਜ਼ ਨੂੰ ਦੱਸਦੇ ਨੇ ਤੇ ਤੁਸੀਂ ਐਜ਼ ਅ ਮੀਡੀਅਮ ਅੱਗੇ ਲੈ ਕੇ ਉਹ ਇਸ਼ੂਜ਼ ਨੂੰ ਲੈ ਕੇ ਜਾਂਦੇ ਹੋ, ਉਹਦਾ ਕੀ ਅਸਰ ਪੈਂਦਾ ਹੈਗਾ? It has a great impact, of course, because ਜਿਵੇਂ ਅਸੀਂ ਕਮਿਊਨਿਟੀ ਰੇਡੀਓ ਸਟੇਸ਼ਨ ਹਾਂ, ਸੋ ਜੇ ਕਮਿਊਨਿਟੀ ਨਾਲ ਹੀ ਨਹੀਂ ਚੱਲਾਂਗੇ ਤਾਂ ਉਸ ਤੋਂ ਬਗੈਰ ਤਾਂ ਮਤਲਬ ਸਾਡੀ ਕੋਈ ਗੱਲ ਨਹੀਂ ਬਣਨੀ। ਸੋ like I said before ਕਿ ਅਸੀਂ we really make an effort to actually connect with our society who's actually immediate, very very immediate to us locally. So ਜਿਵੇਂ ਹੁਣ ਬਾਈਟਸ ਲੈਂਦੇ ਹਾਂ, ਉਦੋਂ ਜਨਤਾ ਦਾ ਓਪੀਨੀਅਨ ਮਿਲਦਾ ਹੈ। ਅਦਰਵਾਈਜ਼ ਇੰਟਰਵਿਊਜ਼ ਹੁੰਦੀਆਂ ਨੇ, ਆਪਾਂ ਉਹਨਾਂ ਨੂੰ ਜਦੋਂ ਸਟੂਡੀਓ ਤੇ ਬੁਲਾਉਂਦੇ ਹਾਂ ਉਦੋਂ ਗੱਲਬਾਤ ਹੁੰਦੀ ਹੈ। ਅਦਰਵਾਈਜ਼ ਟੈਲੀਫੋਨਿਕਲੀ ਲੋਕ ਜਦੋਂ ਕਾਲ ਕਰਦੇ ਹਾਂ ਉਦੋਂ ਵੀ ਇੱਕ ਪਰਸਪੈਕਟਿਵ ਪਤਾ ਚੱਲਦਾ ਹੈਗਾ। ਸੋ ਦੇਰ ਆਰ ਵੇਰੀਅਸ ਵੇਜ਼ to actually get in touch with the ground realities of what is actually happening around. And plus I'm sure events play a very very important role in actually connecting with the people. Like lately we've been doing cyclothons and walkathons very often in Chandigarh, so that's also another way. Yes. Wonderful, that's great, because that is how you are influencing and also connecting the communities together, ਜਿਹਦੇ ਨਾਲ ਕਿ issue based ਗੱਲਾਂ ਹੋ ਰਹੀਆਂ ਨੇ and solution oriented discussions ਹੋ ਰਹੀਆਂ ਨੇ। ਹੁਣ solutions ਦੀ ਜਦੋਂ ਅਸੀਂ ਗੱਲ ਕਰਨੀ ਹੈ ਕਿ ਗੱਲ ਤਾਂ ਕਰ ਲਈ, ਆ ਗਈ, ਪਰ ਕੀ ਉਹਦਾ ਇੰਪੈਕਟ ਐਡਮਿਨਿਸਟ੍ਰੇਸ਼ਨ ਤੇ ਵੀ ਪੈ ਰਿਹਾ? ਤੁਸੀਂ ਦੇਖਦੇ ਹੋ ਫਰਕ ਪੈ ਰਿਹਾ ਇਸ ਚੀਜ਼ ਦੇ ਨਾਲ? ਜੀ ਸਰ, ਡੈਫੀਨਿਟਲੀ ਪੈਂਦਾ ਹੈਗਾ। ਰੇਡੀਓ ਇਜ਼ ਡੈਫੀਨਿਟਲੀ ਵਨ ਮੀਡੀਅਮ। ਦੈਨ ਅਗੇਨ, ਐਜ਼ ਵੀ ਵਰ ਟਾਕਿੰਗ ਬਿਫੋਰ ਦ ਬ੍ਰੇਕ, ਸੋਸ਼ਲ ਮੀਡੀਆ is one of the strong pillars. Of course, this is actually like a knife, you should know how to handle. ਜੇ ਤੁਸੀਂ ਨੂੰ ਠੀਕ ਤਰ੍ਹਾਂ ਕੱਟੋਗੇ, ਤੁਸੀਂ ਵੈਜੀਟੇਬਲ ਕੱਟ ਲੋਗੇ, ਨਹੀਂ ਤਾਂ ਤੁਸੀਂ ਆਪਣਾ ਹੱਥ ਕੱਟ ਲੋਗੇ। ਸੋ ਡੈਫੀਨਿਟਲੀ ਸੋਸ਼ਲ ਮੀਡੀਆ ਹੈਜ਼ ਅ ਲੋਟ ਆਫ ਸਟਰੋਂਗ ਇੰਪੈਕਟ। ਮਤਲਬ ਕਿ ਮੋਬਾਈਲ, ਐਜ਼ ਯੂ ਨੋ, ਮੋਬਾਈਲ ਐਕਸੈਸ ਹਰ ਇੱਕ ਕੋਲ ਹੈਗਾ ਹੈ। ਸੋ ਉਹਦੇ ਨਾਲ they have news on the go, and that is how it is actually coming into the lives of the people. And definitely administration pe bhi effect penda hai isda, because when people are listening to it, administration de upar automatically effect. Right, absolutely. ਫਿਊਚਰ ਕੀ ਤੁਸੀਂ ਦੇਖ ਰਹੇ ਹੋ ਇੰਡੀਅਨ ਮੀਡੀਆ ਦੇ, ਤੇ ਖਾਸ ਤੌਰ ਉੱਤੇ ਜਦੋਂ ਤੁਸੀਂ ਅੱਜ ਸੋਸ਼ਲ ਮੀਡੀਆ ਦਾ ਅਸੀਂ ਜ਼ਿਕਰ ਕੀਤਾ ਹੈਗਾ, ਬਹੁਤ ਪ੍ਰੈਵਲੈਂਟ ਹੋ ਰਿਹਾ ਹੈਗਾ, ਆਉਣ ਵਾਲੇ ਸਮੇਂ ਦੇ ਵਿੱਚ ਕੀ ਜੋ ਇੱਕ ਇੰਪੈਕਟ ਅਖਬਾਰ ਜਾਂ ਕੋਈ ਨਿਊਜ਼ ਪਾਉਂਦੀ ਸੀ,
ਉਹਦਾ ਜ਼ਿਆਦਾ ਤੁਸੀਂ ਸਮਝਦੇ ਹੋ ਕਿ ਅੱਗੇ ਪ੍ਰਭਾਵ ਪਏਗਾ ਜਾਂ ਸੋਸ਼ਲ ਮੀਡੀਆ ਵਿਲ ਟੇਕ ਓਵਰ? Unfortunately or fortunately, I think social media will have more impact on people, as in, because not everybody likes to read news. That is something that we have to accept it. And social media is just entertainment. Entertainment ਦੇ ਨਾਮ ਤੇ ਜਦੋਂ ਤੁਹਾਨੂੰ news ਮਿਲਦੀ ਹੈ ਤਾਂ ਉਹਦਾ ਇੱਕ ਜ਼ਿਆਦਾ impact ਆਉਂਦਾ ਹੈ. That is quite unfortunate somewhere. Because ਇਹਦੇ ਨਾਲ authentic sources ਜਿਹੜੇ ਹੈ ਉਹ ਕਿਤੇ ਨਾ ਕਿਤੇ sideline ਹੋ ਸਕਦੇ ਨੇ in terms of actually dissipating the news to the masses. But one thing I have the opinion कि social media ਦਾ balance ਰੱਖਣਾ ਬਹੁਤ ਜ਼ਰੂਰੀ ਹੈ. ਮੈਂ ਇੱਕ ਗੱਲ ਕਹਿਣਾ ਚਾਹਾਂਗੀ, ਉਹਨੂੰ ਤੁਸੀਂ ਸ਼ੇਅਰ ਵੀ ਕਹਿ ਸਕਦੇ ਹੋ. ਉਹ ਕਹਿੰਦੇ ਨਾ, फेसबुक को दिया माँ ने धन्यवाद, फेसबुक को दिया माँ ने धन्यवाद क्योंकि सेल्फी खींचने आया बेटा इतने दिनों के बाद. सो किते ना किते वो ਜਿਹੜੇ ਟਾਈਜ਼ ਹੁੰਦੇ ਹੈ ਨਾ, ਜਿਹੜੇ ਇਮੋਸ਼ਨਲ ਟਾਈਜ਼ ਹੁੰਦੇ, ਉਹ ਸੋਸ਼ਲ ਮੀਡੀਆ, ਮੋਬਾਈਲ ਸਰਫਿੰਗ, ਐਜ਼ ਯੂ ਆਲ ਨੋ ਕਿ ਡਿਨਰ ਟੇਬਲ ਤੇ most of the times kids just scroll their mobile, and that is quite unfortunate there. But then again, that's where the good parenting comes in, and good value system comes in. Wonderful, great. ਤੁਸੀਂ ਕੈਨੇਡਾ ਆਏ ਹੋਏ ਹੋ, ਇੱਥੇ ਵੀ ਰੇਡੀਓ ਸਟੇਸ਼ਨਸ ਇੱਕ ਬਹੁਤ ਅਹਿਮ ਰੋਲ ਪਲੇ ਕਰ ਰਹੇ ਨੇ. ਇੱਥੋਂ ਦਾ ਮਾਹੌਲ ਜਦੋਂ ਤੁਸੀਂ ਕੰਪੇਅਰ ਕਰ ਰਹੇ ਹੋ, ਕਿਉਂਕਿ ਇਹ ਵੀ ਇੱਕ ਮਿਨੀ ਪੰਜਾਬ ਹੈਗਾ ਹੈ, ਸਰੀ ਦੇ ਜੇ ਤੁਸੀਂ ਹੈਗੇ ਹੋ, ਤਾਂ ਇਹਦੇ ਬਾਰੇ ਤੁਹਾਡਾ ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ? ਇੱਥੇ ਵੀ ਤੁਸੀਂ ਸੁਣ ਰਹੇ ਹੋਵੋਗੇ ਨਿਊਜ਼ ਨੂੰ, ਤੁਸੀਂ ਟਾਕ ਸ਼ੋਜ਼ ਸ਼ਾਇਦ ਸੁਣ ਰਹੇ ਹੋਵੋਗੇ. ਸੋ ਹਾਊ ਡੂ ਯੂ ਕੰਪੇਅਰ them with India and this place? I think it is superb. I think I have listened to your show as well over radio while traveling. So it has been amazing. And here people are very, very involved in their community, jo hona bhi chahiye hai. And I'm very happy on that. And it's doing a wonderful, fabulous job. Wonderful, great. It was a pleasure talking to you, Sangmitra ji. Best wishes, and isi passion naal, isi dedication naal ਤੁਸੀਂ ਕੰਮ ਕਰਦੇ ਰਹੋ, ਕਿਉਂਕਿ ਜਰਨਲਿਸਟ ਦਾ ਕੰਮ ਹੁੰਦਾ ਹੈ ਸਮਾਜ ਦੇ ਵਿੱਚ ਅਵੇਅਰਨੈਸ ਲਿਆਉਣੀ ਅਤੇ ਸਮਾਜ ਨੂੰ ਬਿਹਤਰ ਬਣਾਉਣ ਵਿੱਚ ਆਪਣਾ ਯੋਗਦਾਨ ਪਾਉਣਾ, ਜਿਹੜਾ ਤੁਸੀਂ ਪਾ ਰਹੇ ਹੋ. ਸੋ ਕੰਗ੍ਰੈਚੁਲੇਸ਼ਨਸ ਐਂਡ ਬੈਸਟ ਵਿਸ਼ੇਸ, ਐਂਡ ਵੀ ਹੋਪ ਯੂ ਫॉर द बेस्ट फॉर यू. थैंक यू so much. Have a good day. Welcome. Thank you. ਸੋ ਇਹ ਸਨ ਸਾਡੇ ਅੱਜ ਦੇ ਮਹਿਮਾਨ ਸੰਗਮਿਤਰਾ ਸਿੰਘ, ਜਿਨ੍ਹਾਂ ਨੇ ਕਿ ਸਾਂਝ ਪਾਈ ਇੰਡੀਅਨ ਮੀਡੀਆ ਤੇ ਖਾਸ ਤੌਰ 'ਤੇ ਯੰਗਸਟਰਸ ਦਾ ਜਿਹੜਾ ਜ਼ਿਕਰ ਕੀਤਾ. ਇਹਨਾਂ ਨੇ ਕਿ ਪੈਸ਼ਨੇਟ ਨੇ, ਡੈਡੀਕੇਟਿਡ ਨੇ, ਕੁਝ ਚੇਂਜ ਲਿਆਉਣ ਦੇ ਬਾਰੇ ਉਹਨਾਂ ਦੇ ਮਨ ਵਿੱਚ ਕੁਛ ਨਾ ਕੁਛ ਚਾਹ ਹੈਗੀ ਹੈ. ਐਂਡ ਸਾਨੂੰ ਪੂਰੀ ਆਸ ਹੈ ਕਿ ਸੰਗਮਿਤਰਾ ਵਰਗੇ ਜਿਹੜੇ RJs ਹੈਗੇ ਨੇ ਉਹ ਆਪਣਾ ਯੋਗਦਾਨ ਪਾ ਰਹੇ ਨੇ ਅਤੇ ਜੋ ਕੁਝ ਵੀ ਕਰ ਸਕਦੇ ਨੇ ਉਹ ਕਰਨ ਲਈ ਤਤਪਰ ਹੈਗੇ ਨੇ. ਇੱਥੇ ਹੀ ਕਰਦੇ ਜੀ ਇਸ ਹਿੱਸੇ ਦੀ ਸਮਾਪਤੀ ਪ੍ਰੋਗਰਾਮ ਦੀ. ਤੁਹਾਡਾ ਮੇਰਾ ਸਾਥ ਹੋਇਆ ਕਰਦਾ ਮੰਡੇ ਟੂ ਫਰਾਈਡੇ ਸ਼ਾਮ ਦੇ 6 ਵਜੇ ਪੈਸੀਫਿਕ ਸਟੈਂਡਰਡ ਟਾਈਮ ਦੇ ਮੁਤਾਬਿਕ. ਸਭ ਤੋਂ ਪਹਿਲਾਂ ਤਾਂ ਜੇਕਰ ਤੁਹਾਨੂੰ ਪ੍ਰੋਗਰਾਮਸ ਪਸੰਦ ਆ ਰਹੇ ਨੇ ਤਾਂ ਤੁਸੀਂ youtube.com/harpreetsingh show 'ਤੇ ਜਾ ਕੇ ਇਸ ਨੂੰ ਸਬਸਕ੍ਰਾਈਬ ਕਰ ਸਕਦੇ ਹੋ, ਕਿਉਂਕਿ ਹਰ ਰੋਜ਼ ਅਸੀਂ ਵੱਖਰੇ ਬੁਲਾਰੇ ਲਿਆ ਕੇ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ, ਤੁਹਾਨੂੰ ਐਜੂਕੇਟ ਕਰਦੇ ਹਾਂ, ਇੰਸਪਾਇਰ ਕਰਦੇ ਹਾਂ ਅਤੇ ਇੰਪਾਰ ਕਰਦੇ ਹਾਂ. ਇਹੀ ਪ੍ਰੋਗਰਾਮ ਦਾ ਮਕਸਦ ਹੈ. ਮੇਰੇ ਨਾਲ ਗੱਲਬਾਤ ਕਰਨੀ ਹੋਏ WhatsApp ਰਾਹੀਂ ਦੁਨੀਆ ਭਰ ਤੋਂ ਤੁਸੀਂ ਮੈਨੂੰ ਫੋਨ ਕਰ ਸਕਦੇ ਹੋ 604-603-7555 ਜਾਂ ਫਿਰ ਈਮੇਲ ਜ਼ਰੀਏ harpreetsingh@gmail.com. ਇੱਥੇ ਹੀ ਕਰਦਾ ਪ੍ਰੋਗਰਾਮ ਦੀ ਸਮਾਪਤੀ. ਫਿਰ ਮੁਲਾਕਾਤ ਕਰਾਂਗੇ. Have a safe evening, stay healthy and enjoy yourself.